मैनू माण बड़ा है ओना ते जो मोटा जोड़ के नाल खड़े ओ फटे चक देंगे नी है सुख नाल मित्रां दे यार बड़े या किसी दे व्याह होना व्याह शादी जा कोई यार दोस्त बैठे होंगे उन्हां दे सामने गाना मतलब सारे कहंदे हुंदे सीगे वी हां वी तू बहुत सोहना गाना वा तो उत्थे ही शौक मतलब बचपन दे शौक आई गाना पर मैनू दिलों नी गरे बनना है या कुछ होर बनना हां जी कोशिश है जी सिंगर बनन दी ते कुछ घर दे हालात करके थोड़ा जिहा कैश कढांगे जी ते बस हालात करके थानू पता ही है जी करेट मिलूगी धर्मां दे नाम ते डपेट मिलूगी सच बोलेगा ता मिलू 295 जे करेगा तरक्की पुत हेट मिलूगी या परिवार दे विच कोई पहला गांदा सी या किदां नहीं परिवार च ता कोई नहीं गांदा सी सिर्फ मैनू ही शौक सीगा कदे बैठ के सारे परिवार च बैठ के गाना कई बार चौकी करनी माता रानी दी बैठ के भजन गाने ते बहुत मतलब शौक सीगा जी सानू ते घर च होर ता कोई गांदा नहीं मैं ही आई कल्ला जी थोड़ा जिहा हालातां करके घेरा पा लिया थोड़ा जिहा हालातां ने जी तां कोशिश करदे हां जरूर जी कोशिश करांगे जी ओ जट फोके फेंटर ना मारे ओ बड़ी बड़ी है टाणी जटां दी ओ नी मैं देने दिखा दूंगा तारे श्री अकाल तुसी देख रहे हो D5 चैनल पंजाबी ते मैं हाँ दीपक चानना पंजाब दे विच टैलेंट दी गल करिए ता पंजाब दे विच जिहड़ा टैलेंट है बहुत ज़्यादा है भरपूर भरिया होया पंजाब दे लोकां दे विच टैलेंट हर किसी दे विच किसी ना किसी चीज़ का टैलेंट हुंदा है जे खास करके पंजाब दी गल करिए पंजाब दे नौजवान हो जाण चाहे वह कुड़ियां होण चाहे मुंडे होण ता दूर दूर देश परदेश विदेशों तक भी पूरे भारत दे विच नाम चमकाया जाता है हर एक खेड दे विच हर एक सिंगिंग लाइन दे विच या कोई भी फैसटिवल्स हुंदे ने उन्हां दे विच जिथे अज असीं मौजूद हाँ उत्थे भी एक नौजवान साढ़े नाल मौजूद ने दो नौजवान ने जो कि बहुत वधिया सिंगिंग करते हैं टैलेंट है उन्हां दे विच कह सकते हैं कि कुट कुट के भरिया होया बड़ी वधिया सुरीली आवाज़ है ये एक कह सकते हैं कि गोड गिफ्ट है या किदां उन्हां नूं मिली है इन्नी सोहनी आवाज़ इन्ना सोहना वह गाते हैं गा के भी उन्हां तों गाना भी सुणांगे कोई गलबात कर लैंदे आ ये सिंगिंग का जिहड़ा सफर है वो उन्होंने किदा स्टार्ट होया कदों तो सिंगिंग लाइन दे विच ने गलबात करदे आ भाई उन्हां नाल भाई जी की नाम नीरज कुमार मछवाड़ा साहब राइया महला जी नेड़े साहब रोड भाई जी गल करिए सिंगिंग की हाँ किन्ने क समय तो सिंगिंग लाइन दे विच तुसी हैगे हो या कह सकदे आ सिंगिंग दा जिहड़ा सफर है ये कदों तो स्टार्ट होया सी बचपन तो सीगा गाउण दा शौक बहुत शौक सीगा गाउण दा मतलब अपने या किसी दे व्याह होना व्याह शादी या कोई यार दोस्त बैठे होणगे उन्हां दे सामने गाना मतलब सारे कहंदे हुंदे सीगे वी हां वी तू बहुत सोहना गाना वा तो उत्थे ही शौक मतलब बचपन दे शौक आई गाउण दा पढ़ाई दी गल करिए स्कूल टाइम तो ही गाउंदे आ रहे हो या किद्दां कि उस तों वी पहलां तों ही बच्चा छोटे हुंदे तों वी कह सकदे आ कि शौक पै जांदे ने इदां दा कुछ हाँ जी छोटे हुंदे तों मैं स्कूल च वी गाया सीगा कदी वार जी ते उन्होंने बहुत सोहना मैनूं प्यार दित्ता जी ते मतलब बहुत सारे सारिआं दा बहुत बहुत ज़्यादा भी प्यार दिता जी बहुत सोहना गाना तू ते स्कूल च तां वी बहुत लाया जी बैठे गए यार दोस्तां च बैठ के रोटी खानी या रोटी खाते खाते गाता डैक्स तो बजाता बहुत बहुत गाया जी सिंगिंग करन दा शौक सीगा कि गाने गाउण हाँ जी हाँ जी छोटे हुंदे तों बहुत शौक आ जी गाउण दा जी ते इह वी जिवें तुसीं दस्सिआ छोटे हुंदे तों शौक सीगा हुण वड्डे होगे इही है कि सिंगर ही बनना है या कुछ होर बनना हाँ जी कोशिश है जी सिंगर बनन दी ते कुछ घर दे हालात करके थोड़ा जिहा कैश कढांगे जी ते बस हालात करके थानू पता ही है जी चक्कर पै जांदे ने घरे सो गलबात हो जांदी है जी करांगे करांगे गाणा करांगे जी जरूर करांगे जी कोशिश जरूर है जी कोई उस्ताद भी सारिया होया किसी तों सिखे हो गाना या परिवार दे विच कोई पहला गांदा सी या किद्दां नहीं परिवार च तां कोई नहीं गांदा सी सिर्फ मैनू ही शौक सीगा कदे बैठ के सारे परिवार च बैठ के गाना कई बार चौकी करनी माता रानी दी बैठ के भजन गाने ते बहुत मतलब शौक सीगा जी सानू ते घर च होर तां कोई गांदा नहीं मैं ही आई कल्ला जी एक हुंदा सी सिख
ਸਿੱਖਣ ਦੇ ਲਈ, ਕੁਝ ਸਿੱਖਣ ਦੇ ਲਈ ਗੁਰੂ ਜਰੂਰ ਧਾਰਨਾ ਪੈਂਦਾ। ਕੋਈ ਗੁਰੂ ਵੀ ਧਾਰਿਆ, ਮਤਲਬ ਕਿ ਉਸਤਾਦ ਧਾਰਿਆ ਹੋਇਆ, ਸਿੱਖਿਆ ਕਿਸੇ ਤੋਂ ਜਾਂ ਨਹੀਂ ਜੀ? ਕਿਸੇ ਤੋਂ ਨਹੀਂ ਸਿੱਖਿਆ ਜੀ ਹਜੇ ਤੱਕ ਤਾਂ, ਮਤਲਬ ਹਾਲਾਤ ਥੋੜੇ ਇਹੋ ਜਿਹੇ ਚੱਲਦੇ ਸੀ ਘਰ ਦੇ ਜੀ, ਤਾਂ ਹਜੇ ਤੱਕ ਕੋਈ ਧਾਰਿਆ ਨਹੀਂ। ਇਹਦੇ ਤਾਂ ਸ਼ੁਰੂ ਤੋਂ ਮਤਲਬ ਗਾਉਣ ਦਾ ਸ਼ੌਕੀਨ ਸੀਗਾ, ਬਸ ਗਾਈ ਜਾਂਦੇ ਹਾਂ ਜੀ। ਇੱਥੇ ਤੱਕ ਪਹੁੰਚੇ ਹਾਂ ਅੱਜ ਗਾਣ ਗੁਣ ਤੱਕ, ਬਿਨਾਂ ਸਿੱਖੇ ਹੀ ਪਹੁੰਚ ਗਏ ਵੀ ਆਪੇ ਹੀ ਘਰੇ ਗਾ ਲਿਆ ਜਾਂ ਏਦਾਂ? ਹਾਂਜੀ ਹਾਂਜੀ, ਬਿਨਾਂ ਸਿੱਖੇ ਜੀ। ਬਿਨਾਂ ਕੋਈ ਸਿੱਖੀਏ, ਕੋਈ ਗਾਣਾ ਗਾ ਕੇ ਸੁਣਾਓਗੇ ਇੱਕ ਦਰਸ਼ਕਾਂ ਨੂੰ, ਕੋਈ ਲਾਈਨਾਂ ਹੋ ਜਾਣ ਦੋ ਚਾਰ? ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ। ਵਸਿਆ ਰਹਿੰਦਾ ਸੀ ਜੀ ਦਾ ਸਾ ਮੇਰੇ ਸਾਵਾਂ ਚ, ਲਿਖਿਆ ਰਹਿੰਦਾ ਸੀ ਜੀ ਦਾ ਨਾ ਮੇਰੀ ਬਾਵਾਂ ਚ, ਹੌਲੀ ਹੌਲੀ ਬਾਵਾਂ ਤੋਂ, ਹੌਲੀ ਹੌਲੀ ਬਾਵਾਂ ਤੋਂ ਮਿਟਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ। ਬਾਈ ਜੀ ਸੈਡ ਸੌਂਗ ਆਉਂਦੇ ਆ ਇਕੱਲੇ, ਜਾਂ ਕੋਈ ਦਿਲ ਦੁਲ ਤਾਂ ਨਹੀਂ ਟੁੱਟਿਆ ਹੋਇਆ ਕਿਸੇ? ਨਾ ਨਾ ਜੀ, ਇਹ ਜੀ ਕੋਈ ਗੱਲ ਨਹੀਂ ਹੈਗੀ ਜੀ। ਸੈਡ ਤੋਂ ਬਿਨਾਂ ਕੋਈ ਆਉਂਦੇ ਆ ਹੋਰ ਵੀ, ਕਿ ਸੈਡ 'ਚ ਜ਼ਿਆਦਾ ਧਿਆਨ ਆ? ਸੈਡ ਤੋਂ ਬਿਨਾਂ ਵੀ ਕਰ ਦਿੰਦੇ ਹਾਂ ਜੀ, ਯਾਰਾਂ ਦੋਸਤਾਂ ਜਿਹੜੇ ਬੈਠ ਕੇ ਗਾਉਂਦੇ ਸੁਣਾ ਦਿੰਦੇ ਕਹਿੰਦੇ, ਉਹ ਤੂੰ ਕਿਉਂ ਕਬਰ ਆਉਂਦੀ ਅੜੀਏ ਨੀ, ਉਹ ਜੱਟ ਫੋਕੇ ਫੈਂਟਰ ਨਾ ਮਾਰੇ, ਉਹ ਬੜੀ ਵੱਡੀ ਹੈ ਟਾਣੀ ਜੱਟਾਂ ਦੀ, ਉਹ ਨੀ ਮੈਂ ਦਿਨੇ ਦਿਖਾ ਦੂੰਗਾ ਤਾਰੇ, ਉਹ ਮੈਨੂੰ ਮਾਣ ਬੜਾ ਹੈ ਉਹਨਾਂ ਤੇ ਜੋ ਮੋਢਾ ਜੋੜ ਕੇ ਨਾਲ ਖੜੇ, ਉਹ ਫੱਟੇ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ, ਉਹ ਫੱਟੇ ਚੱਕ ਦੇਣਗੇ ਨੀ ਹੋ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਬਾਈ ਜੀ ਵੈਸੇ ਸਹੀ ਗੱਲ ਆ, ਯਾਰੀ ਹੋਰ ਹੈਗੇ ਆ ਕਿ ਨਹੀਂ? ਯਾਰ ਹੈਗੇ ਵੀ ਆ ਜੀ, ਨਹੀਂ ਵੀ ਹੈਗੇ, ਨਾਲ ਖੜਦੇ ਆ ਫਿਰ ਕਿ ਨਹੀਂ? ਖੜਨੇ ਵਾਲੇ ਆ, ਹੈਗੇ ਆ ਜੀ, ਕੋਲ ਖੜੇ ਆ, ਜਿਹਨਾਂ ਨੇ ਖੜਨਾ ਉਹਨਾਂ ਨੇ ਖੜੇ ਜਾਣਾ ਜੀ, ਨਾਲ ਖੜੇ ਆ ਜੀ। ਬਚਪਨ ਦਾ ਯਾਰ ਆ, ਬਹੁਤ ਕੋਸ਼ਿਸ਼ ਕਰਦਾ ਆਪਣੇ ਨੂੰ, ਬਹੁਤ ਸਪੋਰਟ ਕਰਦਾ ਜੀ, ਕਹਿੰਦਾ ਤੂੰ ਗਾ ਗਾ, ਤਾਂ ਕਰਕੇ ਭਾਈ ਕਰਕੇ ਖੜੇ ਆ ਜੀ। ਕਿਹੜੀ ਕਿਹੜੀ ਸਟੇਜ ਤੇ ਬਾਈ ਜੀ ਅੱਜ ਤੱਕ ਗਾਇਆ, ਜੇ ਗੱਲ ਕਰੀਏ ਕਿਸੇ ਸਟੇਜ ਤੱਕ ਪਹੁੰਚੇ ਹੋ, ਸਟੇਜ ਦੇ ਉੱਤੇ ਗਾਉਣ ਦਾ ਮੌਕਾ ਮਿਲਿਆ ਕਦੀ? ਸਟੇਜ ਦੇ ਤਾਂ ਮਤਲਬ ਜੀ, ਜਿਵੇਂ ਹੁਣ ਰਾਮਲੀਲਾ ਮੰਚਨ ਕਰਦੇ ਸੀਗੇ ਜੀ, ਉੱਥੇ ਗਾਇਆ, ਜਾਂ ਮਤਲਬ ਚੌਂਕੀ ਜਿਵੇਂ ਜਗਰਾਤੇ ਦੇ ਹੋ ਗਏ, ਜਗਰਾਤੇ ਦੇ ਖੜ ਕੇ ਗਾਇਆ ਜੀ, ਮਤਲਬ ਇਹ ਤੇ ਚੀਜ਼ਾਂ ਦੀ ਗਾਇਆ ਜੀ। ਮਤਲਬ ਕਿਤੇ ਉੱਤੇ ਜਾਣ ਦਾ ਕਦੇ ਮੌਕਾ ਨਹੀਂ ਮਿਲਿਆ? ਕੀ ਕਰਦੇ ਹਾਲਾਤ ਕੁਛ ਏਦਾਂ ਦੇ ਬਣ ਗਏ ਕਿ ਉੱਥੇ ਤੱਕ ਨਹੀਂ ਪਹੁੰਚ ਸਕੇ? ਹਾਂਜੀ, ਬਸ ਥੋੜਾ ਜਿਹਾ ਹਾਲਾਤਾਂ ਕਰਕੇ ਘੇਰਾ ਪਾ ਲਿਆ, ਥੋੜਾ ਜਿਹਾ ਹਾਲਾਤਾਂ ਨੇ ਜੀ, ਤਾਂ ਕੋਸ਼ਿਸ਼ ਕਰਦੇ ਹਾਂ, ਜ਼ਰੂਰ ਜੀ ਕੋਸ਼ਿਸ਼ ਕਰਾਂਗੇ ਜੀ। ਜੇ ਗੱਲ ਕਰੀਏ ਕਿਸੇ ਸਿੰਗਰ ਦੀ, ਇੱਕ ਕਹਿ ਸਕਦੇ ਹਾਂ ਕਿ ਆਪਾਂ ਉਸ ਸਿੰਗਰ ਨੂੰ ਸੁਣਦੇ ਆ ਰਹੇ ਹਾਂ ਛੋਟੇ ਹੁੰਦੇ ਤੋਂ, ਏਦਾਂ ਦਾ ਕੋਈ ਹੈਗਾ ਜਿਹੜਾ ਸਿੰਗਰ ਪਸੰਦ ਹੋਵੇ ਕਿ ਉਹਦੇ ਹੀ ਗਾਣੇ ਸੁਣਦੇ ਹੋ ਤੁਸੀਂ ਜ਼ਿਆਦਾਤਰ? ਹਾਂਜੀ ਹਾਂਜੀ, ਅਸੀਂ ਮਾਸਟਰ ਸਲੀਮ ਜੀ ਦੇ ਸਟਾਰ, ਮਾਸਟਰ ਸਲੀਮ ਦੇ ਬਹੁਤ ਗਾਣੇ ਸੁਣਦੇ ਹਾਂ ਜੀ, ਅਸੀਂ ਉਹਨਾਂ ਨੂੰ ਹੀ ਸੁਣ ਸੁਣ ਕੇ ਇੱਥੇ ਤੱਕ ਆਏ ਹਾਂ ਜੀ। ਇਹ ਬਾਈ ਹੋਣੀ ਵੀ ਨਾਲ ਕਿੱਦਾਂ ਹਾਰਮੋਨੀਅਮ ਵੀ ਵਜਾਉਂਦੇ ਨੇ ਜਾਂ ਗਾਉਂਦੇ ਵੀ? ਹਾਂਜੀ ਹਾਂਜੀ, ਵੀਰਾ ਬੜਾ ਵੀਰਾ ਹਾਰਮੋਨੀਅਮ ਵਜਾ ਲੈਂਦਾ ਜੀ, ਗਾ ਵੀ ਲੈਂਦਾ, ਬਹੁਤ ਸੋਹਣਾ ਗਾਉਂਦਾ ਜੀ, ਕੁਛ ਮਾੜੀ ਇਹਦੀ ਵੀ ਲੈਣਾ, ਸੁਣ ਕੇ ਦੇਖ ਲਓ ਜੀ। ਤੁਹਾਡਾ ਸਫ਼ਰ ਕਿੱਦਾਂ ਸ਼ੁਰੂ ਹੋਇਆ ਬਾਈ? ਮੇਰਾ ਸਫ਼ਰ ਵੀਰੇ ਇੱਦੀ ਸ਼ੁਰੂ ਹੋਇਆ ਵੀ ਜਦੋਂ ਗਾਣ ਲੱਗਿਆ ਨਾਲ ਨਾਲ ਗਾਣਾ ਇਹਦੇ, ਫਿਰ ਮੈਨੂੰ ਸ਼ੌਂਕ ਪਿਆ ਵੀਰੇ ਗਾਉਣ ਦਾ। ਜਾਣੀ ਕਿ ਜਗਰਾਤੇ ਚੱਲ ਜਾਂਦੇ ਹੁੰਦੇ ਸੀਗੇ, ਜੇ ਚੌਂਕੀ ਚੌਂਕੀ ਲਗਾਉਣੀ ਇਹਨਾਂ ਦੇ ਘਰੇ, ਕਿਸੇ ਦੇ ਵੀ ਘਰੇ ਭੇਟਾਂ ਦੋ ਤਿੰਨ ਗਾ ਲੈਣੀਆਂ, ਇੱਦੀ ਮੌਕਾ ਮਿਲੀ ਗਿਆ ਕਿ ਕੋਸ਼ਿਸ਼ ਕਰਦੇ ਹਾਂ ਗਾਉਣ ਦੀ, ਇਹਦੀ ਗਾ ਰਹੇ ਹਾਂ, ਹੌਲੀ ਹੌਲੀ ਅੱਗੇ ਵਧਾਂਗੇ, ਦੇਖਦੇ ਹਾਂ ਕਰਦੇ ਹਾਂ ਜੀ। ਤੁਸੀਂ ਬਾਈ ਜੀ ਕਿਸੇ ਤੋਂ ਸਿੱਖਿਆ ਕਿ ਤੁਸੀਂ ਵੀ ਏਦਾਂ ਹੀ ਬਾਈ ਵਾਂਗੂ ਹੀ ਬਸ? ਸਿੱਖਿਆ ਨਹੀਂ ਹੈਗਾ ਵੀਰੇ, ਹਜੇ ਕੋਸ਼ਿਸ਼ ਕਰ ਰਹੇ ਹਾਂ ਸਿੱਖਣ ਦੀ, ਹਜੇ ਗਾ ਰਹੇ ਹਾਂ, ਸਿੱਧਾ ਡਾਇਰੈਕਟ ਹੀ ਗਾ ਰਹੇ ਹਾਂ ਵੀਰੇ, ਕੋਸ਼ਿਸ਼ ਨਹੀਂ ਕੀਤੀ ਹਜੇ ਸਿੱਖਣ ਦੀ, ਕੋਈ ਨਾ ਮਾਲਕ ਕਰੇ ਤਾਂ ਸਿੱਖਾਂਗੇ ਜ਼ਰੂਰ ਜੀ। ਹਾਲਾਤਾਂ ਕਰਕੇ ਮਜਬੂਰ ਹਾਂ ਜੀ, ਕਿਉਂਕਿ ਜੋਬ ਕਰਦੇ ਹਾਂ ਅਸੀਂ ਦੋਨੇ ਜਾਣੇ ਜੀ, ਜੋਬ ਤੋਂ ਟਾਈਮ ਕੱਢ ਕੇ ਫਿਰ ਗਾਊਗੂ ਲਈਦਾ, ਪਾਰਟੀ ਪੁਲਟੀ ਵਗੈਰਾ ਤੇ, ਜਾਂ ਕਿਤੇ ਵੀ ਫੰਕਸ਼ਨ ਹੋਣਾ ਕੋਈ, ਉੱਥੇ ਇੱਕ ਦੋ ਭਜਨ ਗਾ ਲੈਣੇ ਜਾਂ ਗਾਣੇ ਗਾ ਲੈਣੇ ਜੀ, ਇਹਨੂੰ ਮੌਕਾ ਦੇ ਦੀਦਾ ਜਾਂ ਮੈਨੂੰ ਦੇ ਦਿੰਦੇ ਜੀ। ਹੋਰ ਵੀ ਮੁੰਡੇ ਕਿੰਨੇ ਹੈਗੇ ਪੰਜਾਬ 'ਚ ਆਪਣੇ ਦੱਬੇ ਹੋਏ ਆ ਜਿਹੜੇ ਜੀ, ਗਾਇਕੀ ਕਰਕੇ ਕੰਮ ਕਰਨ ਬਿਜ਼ੀ ਹੈ ਜ਼ਿਆਦਾ ਜੀ, ਉਹਦੇ ਕਰਕੇ। ਰਿਆਜ਼ ਦੀ ਗੱਲ ਕਰੀਏ ਬਾਈ ਜੀ, ਰਿਆਜ਼ ਕਰਦੇ ਹੋ, ਕਿੰਨਾ ਕੁ ਸਮਾਂ ਦਿੰਦੇ ਹੋ ਰਿਆਜ਼ ਨੂੰ ਕਿੱਦਾਂ? ਰਿਆਜ਼ ਅਕਸਰ ਮੈਂ ਭਜੇ ਕਰਦੇ ਕੰਮ ਜੀ, ਕੰਮ ਕਈ ਵਾਰੀ ਵਿਹਲ ਨਹੀਂ ਮਿਲਦੀ ਜੀ,
ਕਦੇ ਜਦ ਐਤਵਾਰ ਹੋ ਗਿਆ ਸੰਡੇ ਹੋ ਗਿਆ ਸੰਡੇ ਬੈਠ ਕੇ ਹਰਮੋਨੀਅਮ ਨਾਲ ਰਿਆਜ਼ ਕਰ ਲਈਦਾ ਜੀ। ਪੱਕਾ ਟਾਈਮ ਕੋਈ ਨੀ ਹੈਗਾ ਜੀ, ਪੱਕਾ ਟਾਈਮ ਨੀ ਹੈਗਾ ਕਿਉਂਕਿ ਜੋਬ ਕਰਦੇ ਨੇ ਜੀ ਅਸੀਂ ਦੋਨੇ ਜਾਣੇ ਜੀ। ਜਦੋਂ ਸੰਡੇ ਨੂੰ ਛੁੱਟੀ ਹੋਈ ਜਾਂ ਫਿਰ ਉਦੋਂ ਕਰ ਲੈਂਦੇ ਰਿਆਜ਼ ਥੋੜਾ ਮੋਟਾ ਜੀ, ਜਾਂ ਰਾਤ ਨੂੰ ਚਲ ਗਏ ਥੋੜਾ ਟਾਈਮ ਲਗਾ ਲਿਆ ਅੱਧਾ ਘੰਟਾ ਘੰਟਾ ਲਗਾ ਲਿਆ ਜੀ, ਉਦਾਂ ਪ੍ਰੋਪਰ ਨੀ ਰਿਆਜ਼ ਕਰਦੇ ਜੀ। ਜੇ ਪ੍ਰੋਪਰ ਕਰਾਂਗੇ ਫਿਰ ਹੋਰ ਵੀ ਕੁਆਲਿਟੀ ਵਧੂਗੀ, ਵਧੀਆ ਹੋਊਗਾ ਜੀ, ਪ੍ਰੋਪਰ ਨੀ ਹਜੇ ਕਰ ਰਹੇ ਜੀ। ਬਾਈ ਜੀ ਅੱਜ ਕੱਲ੍ਹ ਜੇ ਦੇਖੀਏ ਸਿੱਧੂ ਮੂਸੇਵਾਲੇ ਦੇ ਗਾਣੇ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਲੋਕ, ਕਿ ਉਹਨਾਂ ਦਾ ਕੋਈ ਗਾਣੇ ਦੀ ਲਾਈਨ, ਉਹ ਬੇਸ਼ੱਕ ਇਸ ਦੁਨੀਆਂ 'ਚ ਨਹੀਂ ਰਹੇ, ਉਹਨਾਂ ਦੇ ਗਾਣੇ ਦੀ ਕੋਈ ਲਾਈਨ ਆਉਂਦੀ ਹੈ ਗਾਣਾ? ਹਾਂਜੀ ਹਾਂਜੀ, ਸਿੱਧੂ ਮੂਸੇਵਾਲੇ ਨੂੰ ਸਾਨੂੰ ਅਸੀਂ ਵੀ ਬਹੁਤ ਪਿਆਰ ਕਰਦੇ ਹਾਂ ਜੀ, ਅਸੀਂ ਵੀ ਬਹੁਤ ਸੁਣਦੇ ਹਾਂ ਭਾਜੀ ਨੂੰ ਜੀ, ਅਤੇ ਮਾਲਕ ਉਹਦੀਆਂ ਤੰਦਰੁਸਤੀਆਂ ਬਖਸ਼ੇ ਉਹਨੂੰ ਜਿੱਥੇ ਵੀ ਰੱਖਿਆ ਮਾਲਕ ਨੇ, ਹੈ ਨਾ ਜੀ। ਅਸੀਂ ਵੀ ਬਹੁਤ ਸੁਣੇ ਹਾਂ, ਅਸੀਂ ਵੀ ਸੁਣਾ ਦਿੰਦੇ ਹਾਂ, ਉਹਦਾ ਵੀ ਗਾਣਾ ਸੁਣਾ ਦਿੰਦੇ ਹਾਂ। ਕਹਿੰਦੇ ਉਹ ਦੱਸ ਪੁੱਤ ਤੇਰਾ ਹੈਡਿਟ ਹੋਣ ਕਾਸਤੋਂ, ਚੰਗਾ ਬੜਾ ਹੱਸਦਾ ਸੀ ਮੋਹਣ ਕਾਸਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਹਿਣੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ, ਆ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਕਮਜਾਬੀ ਹਰ ਵੇਲ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਪੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਠ ਮਿਲੂਗੀ। ਬਾਈ ਜੀ ਜੇ ਤੁਹਾਡੀ ਕੋਈ ਵੀਡੀਓ, ਇਹ ਵੀਡੀਓ ਨੂੰ ਤੁਹਾਡੀ ਕੋਈ ਸਿੰਗਰ ਦੇਖਦਾ ਹੋਵੇ, ਕੀ ਉਮੀਦ, ਤੁਹਾਨੂੰ ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ, ਕਿ ਜੇ ਉਹ ਤੁਹਾਨੂੰ ਇੱਕ ਮੌਕਾ ਦੇਵੇ ਕਿਤੇ ਕਹਿ ਸਕੇ ਕਿ ਤੁਹਾਡਾ ਗਾਣਾ ਰਿਕਾਰਡ ਕਰਾਉਣਾ ਏਦਾਂ ਦਾ ਕੁਛ, ਤਾਂ ਕਰਵਾਓਗੇ ਜਾਂ ਨਹੀਂ? ਹਾਂਜੀ ਜ਼ਰੂਰ ਕਰਵਾਵਾਂਗੇ, ਜ਼ਰੂਰ ਕਰਵਾਵਾਂਗੇ। ਸਾਨੂੰ ਕੀ ਅਪੀਲ ਹੈ ਉਹਨਾਂ ਨੂੰ ਤੁਹਾਡੀ, ਜੇ ਲੋਕ ਜਿਹੜੇ ਵੀ ਬੜੇ ਸਮਾਜ ਸੇਵੀ ਨੇ, ਕਹਿ ਸਕਦੇ ਆ ਕਿ ਜੇ ਤੁਹਾਡੇ ਘਰ ਦੇ ਹਾਲਾਤ ਸਹੀ ਨਹੀਂ ਹੈਗੇ, ਤਾਂ ਬੜੇ ਲੋਕ ਇਹੋ ਜਿਹੇ ਬੈਠੇ ਨੇ ਜੋ ਆਪ ਪੈਸਾ ਲਾ ਕੇ ਬੰਦੇ ਨੂੰ ਨਾਮ ਚਮਕਾ ਦਿੰਦੇ ਨੇ ਬੰਦੇ ਦਾ, ਉਹਨਾਂ ਨੂੰ ਤੁਹਾਡੀ ਕੀ ਅਪੀਲ ਹੈ, ਕੀ ਕਹਿਣਾ ਚਾਹੁੰਦੇ? ਇਹੀ ਕਹਿ ਸਕਦੇ ਹਾਂ ਵੀ ਸਾਡਾ ਵੀ ਥੋੜ੍ਹਾ ਜਿਹਾ ਘਰ ਦੇ ਹਾਲਾਤ ਕੁਛ ਕਹਿ ਜੇ ਸੀਗੇ, ਜ਼ਰੂਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕੋਈ ਸਾਡਾ ਵੀ ਸਿੰਗਰ ਕੋਈ ਸੁਣੇ, ਸਾਨੂੰ ਵੀ ਮਦਦ ਕਰੇ, ਸਾਡੀ ਵੀ ਕੋਈ ਕਰੇ ਜੀ, ਅਸੀਂ ਕਹਿ ਸਕਦੇ ਹਾਂ ਜੀ। ਬਿਲਕੁਲ, ਅਸੀਂ ਗੱਲਬਾਤ ਕੀਤੀ ਇਹਨਾਂ ਨੌਜਵਾਨਾਂ ਦੇ ਨਾਲ, ਬੜੀ ਸੁਰੀਲੀ ਆਵਾਜ਼ ਹੈ, ਕਹਿ ਸਕਦੇ ਹਾਂ ਕਿ ਘਰ ਦੇ ਹਾਲਾਤ ਕੁਝ ਅਜਿਹੇ ਸੀਗੇ ਕਿ ਉਹ ਬਾਹਰ ਨਹੀਂ ਨਿਕਲ ਸਕੇ, ਕਿ ਘਰ ਦੇ ਵਿੱਚ ਹੀ ਰਹਿ ਗਏ, ਕਿਸੇ ਲੈਵਲ ਤੱਕ ਨਹੀਂ ਪਹੁੰਚ ਸਕੇ। ਜੇ ਉਹ ਕਿਸੇ ਲੈਵਲ ਤੱਕ ਪਹੁੰਚਣ ਦੀ ਉਹਨਾਂ ਨੂੰ ਆਸ ਹੈਗੀ ਹੈ, ਉਹ ਪਹੁੰਚਣਾ ਚਾਹੁੰਦੇ ਨੇ, ਗਾਣਾ ਵੀ ਰਿਕਾਰਡ ਕਰਾਉਣਾ ਚਾਹੁੰਦੇ ਨੇ, ਬੜੀ ਵਧੀਆ ਆਵਾਜ਼ ਹੈ, ਨਾ ਕਿਸੇ ਤੋਂ ਸਿੱਖਿਆ, ਨਾ ਕਿਸੇ ਨੇ ਕੋਈ ਉਹਨਾਂ ਨੇ ਕਿਸੇ ਨੂੰ ਉਸਤਾਦ ਧਾਰਿਆ, ਫਿਰ ਵੀ ਇੰਨਾ ਵਧੀਆ ਗਾ ਲੈਂਦੇ ਨੇ, ਸਿੰਗਿੰਗ ਕਰਦੇ ਨੇ, ਰਿਆਜ਼ ਲਈ ਵੀ ਘੱਟ ਸਮਾਂ ਦਿੰਦੇ ਨੇ, ਰਿਆਜ਼ ਨੂੰ ਵੀ ਸਿੱਖਦੇ ਨੇ, ਪਰ ਜ਼ਰੂਰ ਲੋੜ ਜ਼ਰੂਰ ਹੈ ਹੋਰ ਸਿੱਖਣ ਦੀ, ਪਰ ਕਹਿ ਸਕਦੇ ਹਾਂ ਕਿ ਇੱਕ ਕੋਈ ਸਾਥ ਨਹੀਂ ਮਿਲ ਰਿਹਾ ਉਹਨਾਂ ਨੂੰ, ਕੋਈ ਸਾਥ ਮਿਲ ਜਾਵੇ ਤਾਂ, ਜੇ ਸਾਡੀ ਵੀ ਇਹੀ ਅਪੀਲ ਹੈ, ਜਿਹੜਾ ਵੀ ਇਸ ਵੀਡੀਓ ਨੂੰ ਦੇਖਦਾ ਹੋਵੇ, ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਉਹ ਜ਼ਰੂਰ ਕਰ ਸਕਦਾ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 ਚੈਨਲ ਪੰਜਾਬੀ। ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ, ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।